सत श्री अकाल जी सारे नू की हाल चाल ने सारे दे। आस करदा सारे ठीक ठाक होंगे, होर सारे वधिया। सो मॉर्निंग हो गई, असी उठ गए हाँ। टाइम हो गया 9:30 दे लागे, बहुत हो गया टाइम। अज असी थोड़ा जा प्रॉब्लम नहीं कोई भी, ते ड्रेसेस, हाँ न्यू ड्रेसेस करके असी कर रहे हैं, क्योंकि ना ड्रेसेस नहीं पै रही सी, उन्हां दी सेटिंग करनी सी। काजल ने कुछ बनाना भी आ, तो वो करके थोड़ा जा रेस्ट ली अच्छ। सो मिला सू काजल ना। हेलो, इन्हों काले मुका तो करता पता नहीं का तू आ रहा सीधा हो पर सीधा वो ही है, बैठ लाइटिंग का नहीं काला वही लगता तेन काला मुंह नहीं है तेरा, बहुत गोरी है तू। दिखा रखे तो नहीं तुम्हें। नहीं दिखाया। हां जी, सत श्री अकाल जी सब नू, सारे नू सत श्री अकाल। मेरे वालों हाथ बन के जोड़ के, जोड़ के हाथ जोड़ के ते सॉरी, मेरे तो पंजाबी वर्ड्स दे विच जे कुछ गलती हुंदी आ ता मतलब कि डीमोटिवेट ना करया करो मैनू। मतलब वैसे तुसी नहीं करदे हुंदे हो, लेकिन मतलब कि मैं सीरियसली कह रही हूँ, मतलब कि ऐदा ना मैं डीमोटिवेट हो जाती हूँ कि भाई मतलब मेरे तो आ वर्ड गलत बोलिया गया, ऐदा मतलब मैं कुछ बोलना नहीं हैगा। तो तुसी मैनू मोटिवेट करया करो कि हाँ तुसी बोल सकते हो, तुसी कर सकते हो। जिहड़ा वर्ड मैं गलत बोलिया ते उहनू प्लीज़ सही लैंग्वेज दे विच तुसी मैनू दस्सो कि तुसी इत्थे ऐदा बोलना सी, ते फिर ही मैं सीखूंगी। क्योंकि हुण तुसी आ देखो मैं किन्नी कोशिश कर रही हूँ कि मैं हरियाणवी लैंग्वेज से पंजाबी सीख रही हूँ, कोशिश कर रही हूँ। आई मीन विच कुछ कुछ आ ही जाता गा, हरियाणवी हरियाणवी खून अपना वो तो देखो जी, हरियाणवी तो खून खून में बस रही है, वह तो जा नहीं सकती, वो निकल नहीं सकती। तो लेकिन जरूरी नहीं है कि अगर मेरा मेरी लैंग्वेज हरियाणवी है तो मतलब मैं पंजाबी नहीं बोल सकती। बोल सकती हूँ मैं, इंसान कुछ भी कर सकता है अपनी लाइफ में। जरूरी नहीं है, जरूरी है कि कुछ कुछ भी कर सकता है। सवेरे सवेरे दिमाग हाजे टैंकी च तेल नहीं पिया, टैंकी खाली आ। तो अज असी कई काम करने हैं, कई नहीं बहुत काम करने हैं। मार्केट जाना, ड्रेसेस देखनी है, सारी बन गई आ। बिल्कुल, क्योंकि कुछ ड्रेसेस मैं आप सीतिया ने, क्योंकि टाइम दी प्रॉब्लम सीगी मैनू, नहीं तो मैं सारी आपे सिलाई कर दिया, बीत दी भी ते मेरी भी। लेकिन इस बार सानू घट टाइम सीगा तां करके अद्धी ड्रेसा मैं आप सीतिया ने, अद्धियां टेलर ने क्योंकि दित्तियां कल ने। नू असी नवी ड्रेस पाउनी पाउनी आ हर हालत च, ते नवा ट्रैक बिल्कुल, भी बनना। नेक्स्ट शो ते हुण जदों फ्री होण तो बाद, चलो अज फ्री आ सी, ए तो बाद जो भी शो होगा ओहदे विच असी अपनी नवीं ड्रेसा पावांगे ते तू मत ठावांगे नवीं ड्रेसा दे विच। ते सन ते ओह चीज़ देखने लिए ओह वीडियो यूट्यूब ते आवे जा ना आवे, लेकिन तुसी जे देखनी है ता साडे इंस्टाग्राम चैनल ते जाओ। जे तुसी नए हो साडे चैनल ते ता चैनल नू सबसक्राइब करो। ते इंस्टाग्राम आईडी हैगी साडी ब्लास्ट जोड़ी एंड ब्लास्ट जोड़ी स्लैश ओके। ओके गाइस, ते बने रहो चैनल ते, स्टे ट्यून, अगे दिखाने हैं तुहानू की कुछ करदे हैं असी, की कम करदे हैं। ठीक है जी, आ बेला पिया, आ हुण निकल जाना इन्हें बाहर। तो तुसी सपोर्ट करया करो ब्लास्ट जोड़ी दी। मिलने हैं। हाँ जी, मैं लगी हुई हूँ काम ते, आ देखो मैं गद्दे गुद्दे चकते इधर रखो, आ बेड, अज मैं बेड की सफाई करूंगी, बेड चो मैं ठंडा कपड़े बाहर क्ढने हैं। ते होर बाकी जड़े ज्यादा गर्मी के कपड़े आ वह मैं रखूंगी बेड के बच्चे सामभ के, ताकि अलमारी दे विच खिलरे ना रहन इधर उधर इधर उधर। तो लगती हाँ मैं कम ते, हजे तो बैड च भी नहीं पता की कुछ रखा हुआ। ओ माई गॉड, भरे पे ने बैग, इधर देख लो जी साडा, बहुत औखा लगता मम्मी तो बिना। कोई नहीं, पर करना तो पैना ही है, करो कम, चलो करते हो। हाँ जी, चलें असी मार्केट कुछ समान वगैरह लैन, तो नहाते नुते नहीं है अज असी, क्योंकि पहला काम आ फिर उस तो बाद ही नहावे। तो सो तो उस तो बाद बस हम मार्केट चलें कुछ समान समून लैके आवेंगे, और
ਸਮਾਨ ਆਪਾਂ ਘਰ ਦਾ ਹੀ ਸਮਾਨ ਲੈਣਾ ਵਾ, ਮਤਲਬ ਘਰ ਦਾ ਜਿਹੜਾ ਡੇਲੀ ਯੂਜ਼ ਦੇ ਵਿੱਚ ਕੰਮ ਆਉਂਦਾ ਗਾ ਘਰੇ ਉਹ ਸਮਾਨ। ਤੇ ਜਾਂਦੇ ਹਾਂ ਮਾਰਕੀਟ ਕਿਉਂਕਿ ਅੱਜ ਅਸੀਂ ਬਹੁਤ ਜ਼ਿਆਦਾ ਬਿਜ਼ੀ ਹਾਂ, ਥੋੜ੍ਹੀ ਬਹੁਤੀ ਸਫਾਈ ਵੀ ਕਰਨੀ ਆ ਕਿਉਂਕਿ ਤੋ ਮੈਂ ਦਿਖਾਇਆ ਤੁਹਾਨੂੰ ਸਾਰਾ ਕੁਛ ਖਲਾਰਾ ਪਾਇਆ ਹੋਇਆ ਅੱਜ ਘਰ 'ਚ ਬੈਡ, ਅੱਜ ਆਪਾਂ ਘਰ 'ਚ ਪੂਰਾ ਖਲਾਰਾ ਪਾਇਆ ਹੋਇਆ ਅਤੇ ਖਲਾਰੇ ਨੂੰ ਸਮੇਟਣਾ ਵੀ ਆ ਹੁਣ। ਅਤੇ ਫਿਰ ਬਚ ਗਿਆ ਟਾਈਮ ਤਾਂ ਆਪਾਂ ਠੰਡ ਵਾਲੇ ਕੱਪੜੇ ਧੋ ਲਵਾਂਗੇ ਕਿਉਂਕਿ ਇੱਕ ਵਾਰੀ ਤਾਂ ਧੋ ਕੇ ਹੀ ਯੂਜ਼ ਕਰਨੇ ਚਾਹੀਦੇ ਆ ਕਿਉਂਕਿ ਕਾਫੀ ਟਾਈਮ ਤੋਂ 6 ਮਹੀਨਿਆਂ ਤੋਂ ਬੰਦ ਪਏ ਨੇ ਵਿਚਾਰੇ, ਵਿਚਾਰੇ ਸਾਂ ਘੋਟਿਆ ਹੋਇਆ ਸੀ। ਕਿਲੋ ਮਾਰਕੀਟ, ਚਲੋ ਤੁਸੀਂ ਵੀ ਸਾਡੇ ਨਾਲ ਅੱਜ ਦੇਖਦੇ ਹਾਂ। ਅੱਜ ਦੀ ਰੂਟੀਨ ਤਾਂ ਸਾਨੂੰ ਵੀ ਨਹੀਂ ਪਤਾ ਸਾਡੀ ਕੀ ਰੂਟੀਨ ਆ, ਅਸੀਂ ਕੀ ਕੰਮ ਕਰਨਾ ਕੀ ਨਹੀਂ ਕਰਨਾ, ਜਿਵੇਂ ਜਿਵੇਂ ਕੰਮ ਹੁੰਦਾ ਰਹੂਗਾ ਅਸੀਂ ਅਸੀਂ ਉਵੇਂ ਉਵੇਂ ਦਿਖਾਉਂਦੇ ਰਹਾਂਗੇ ਤੁਹਾਨੂੰ। ਅਤੇ ਇੱਕ ਗੱਲ ਹੋਰ, ਅਸੀਂ ਮਤਲਬ ਕਿ ਜਿਹੜਾ ਇਸ ਤੋਂ ਪਹਿਲਾਂ ਵਲੋਗ ਪਾਇਆ ਸੀ ਆਪਣੇ ਸ਼ੋਅ ਦਾ, ਉਸ ਸ਼ੋਅ 'ਤੇ ਅਸੀਂ ਮਤਲਬ ਕਿ ਪੂਰਾ ਜਿਹੜਾ ਮਤਲਬ ਕਿ ਸਾਡਾ ਪਰਿਵਾਰ ਆ, ਆਈ ਮੀਨ ਕੰਮ ਵਾਲਾ ਜਿੱਥੇ ਜਿਨ੍ਹਾਂ ਨਾਲ ਕੰਮ ਕਰਦੇ ਹਾਂ, ਅਤੇ ਉਹਨਾਂ ਨਾਲ ਇੰਟਰੋਡਿਊਸ ਕਰਾਇਆ ਸੀਗਾ ਸਾਰਿਆਂ ਨਾਲ। ਲੇਕਿਨ ਮੈਂ ਉਹ ਵਲੋਗ ਬਹੁਤ ਵੱਡਾ ਬਣਾਇਆ ਸੀ, ਮਤਲਬ ਉਹਦੇ ਵਿੱਚ ਕੁਛ ਪਰਫੋਰਮੈਂਸ ਵੀ ਸੀ, ਮਤਲਬ ਕਿ ਪਿੱਛੇ ਮਿਊਜ਼ਿਕ ਨਹੀਂ ਚੱਲ ਰਿਹਾ ਸੀ ਲੇਕਿਨ ਸਾਰਾ ਕੁਛ ਦਿਖਾ ਰਹੇ ਸੀ, ਲੇਕਿਨ ਉਹਦੇ ਵਿੱਚ ਕਾਪੀਰਾਈਟ ਪੈ ਰਿਹਾ ਸੀ। ਮੈਨੂੰ ਐਂ ਨਹੀਂ ਪਤਾ ਲੱਗ ਰਿਹਾ ਸੀ ਕਾਪੀਰਾਈਟ ਪੈ ਕਿੱਥੇ ਰਿਹਾਗਾ, ਅਤੇ ਮੈਂ ਉਹ ਵਲੋਗ ਨੂੰ ਘੱਟੋ ਘੱਟ ਵੀ 3 ਵਾਰੀ ਅਪਲੋਡ ਕਰਕੇ ਅਤੇ ਅੱਧੇ ਅੱਧੇ ਘੰਟੇ ਬਾਅਦ ਡਿਲੀਟ ਕਰਦੀ ਰਹੀ ਹਾਂ ਕਿਉਂਕਿ ਉਹਦੇ ਵਿੱਚ ਵਾਰੀ ਵਾਰੀ ਕਾਪੀਰਾਈਟ ਹੀ ਦਿਖਾ ਰਿਹਾ ਸੀ। ਮੈਂ ਉਹਦੇ ਵਿੱਚੋਂ ਕੋਈ ਕਲਿੱਪ ਕੱਟ ਵੀ ਦਿੰਦੀ ਸੀ ਫਿਰ ਵੀ ਕਾਪੀਰਾਈਟ, ਅਤੇ ਮੈਨੂੰ ਸਮਝ ਹੀ ਨਹੀਂ ਆ ਰਿਹਾ ਸੀ। ਅਤੇ ਉਹਦੇ ਵਿੱਚੋਂ ਫਿਰ ਮੈਂ ਦੇਖਿਆ ਧਿਆਨ ਨਾਲ ਕਿ ਜਿੱਥੇ ਅਸੀਂ ਪੂਰੀ ਟੀਮ ਨੂੰ ਇੰਟਰੋਡਿਊਸ ਕਰਾ ਰਹੇ ਹਾਂ ਉੱਥੇ ਬੈਕਗਰਾਊਂਡ 'ਤੇ ਮਿਊਜ਼ਿਕ ਹਲਕਾ ਜਿਹਾ ਚੱਲਿਆ ਹੋਇਆ, ਬਿਲਕੁਲ ਲਾਈਟ ਜਿਹਾ ਮਿਊਜ਼ਿਕ ਚੱਲਿਆ ਹੋਇਆ, ਓਨਲੀ ਮਿਊਜ਼ਿਕ ਨੋਟ ਸੌਂਗ, ਅਤੇ ਸਾਨੂੰ ਉਹ ਕੱਟਣਾ ਪੈ ਗਿਆ। ਲੇਕਿਨ ਮੈਨੂੰ ਦੁੱਖ ਹੋਇਆ ਕਿਉਂਕਿ ਉਹਦੇ ਵਿੱਚ ਅਸੀਂ ਸਾਰਿਆਂ ਨਾਲ ਤੁਹਾਨੂੰ ਮਿਲਾ ਰਹੇ ਸੀਗੇ, ਕੌਣ ਸਾਡੇ ਨਾਲ ਕੌਣ ਹੁੰਦੇ ਆ ਕੰਮ 'ਤੇ, ਅਸੀਂ ਕਿਹਨਾਂ ਨਾਲ ਹੁੰਦੇ ਆ, ਕਿਹਨਾਂ ਦੇ ਸ਼ੋਅ 'ਤੇ ਹੁੰਦੇ ਆ। ਲੇਕਿਨ ਸੋਰੀ, ਉਹ ਕਲਿੱਪ ਮੈਨੂੰ ਕੱਟਣੀ ਪੈ ਗਈ, ਅਤੇ ਕੋਈ ਨਹੀਂ, ਨੈਕਸਟ ਵੀਡੀਓ ਦੇ ਵਿੱਚ, ਨੈਕਸਟ ਵਲੋਗ ਦੇ ਵਿੱਚ ਆਪਾਂ ਧਿਆਨ ਰੱਖਾਂਗੇ ਜਦੋਂ ਆਪਾਂ ਟੀਮ ਨੂੰ ਮਿਲਾਵਾਂਗੇ ਤੁਹਾਡੇ ਨਾਲ, ਕਿ ਮੈਂ ਸਪੈਸ਼ਲੀ ਧਿਆਨ ਰੱਖੂੰਗੀ ਕਿ ਕਿਤੇ ਸੈਡ ਸੂਡ ਦਾ ਕੋਈ ਮਿਊਜ਼ਿਕ ਤਾਂ ਨਹੀਂ ਚੱਲ ਰਿਹਾ। ਕਿਉਂਕਿ ਪਤਾ ਕੀ ਆ, ਮਿਹਨਤ ਕਰ ਰਹੇ ਹਾਂ ਹੁਣ, ਵਲੋਗ ਬਣਾ ਰਹੇ ਹਾਂ, ਵਲੋਗਿੰਗ ਵੀ ਕਰ ਰਹੇ ਹਾਂ, ਵਾਰੀ ਵਾਰੀ ਫੋਨ ਦੀ ਬੈਟਰੀ ਵੀ ਲੋਅ ਹੁੰਦੀ ਆ, ਅਤੇ ਕੰਮ ਦੇ ਵਿੱਚੋਂ ਟਾਈਮ ਕੱਢ ਕੇ ਸਾਰਾ ਕੁਛ ਕਰ ਰਹੇ ਹਾਂ। ਅਸੀਂ ਪਹੁੰਚ ਗਏ ਬਰਨਾਲਾ ਕੈਂਚਾ 'ਤੇ, ਕਰ ਵੀ ਰਹੇ ਹਾਂ, ਅਤੇ ਫਿਰ ਵੀ ਜੇ ਕਾਪੀਰਾਈਟ ਪਊਗਾ ਤਾਂ ਉਹ ਗਲਤ ਗੱਲ ਆ, ਅਤੇ ਫਿਰ ਸਾਡੇ ਵੀ ਗਲਤ ਗੱਲ ਆ। ਇਹ ਤਾਂ ਯੂਟਿਊਬ ਦੇ ਰੂਲਸ ਨੇ ਜੋ ਕਿ ਫੋਲੋ ਕਰਨੇ ਚਾਹੀਦੇ ਆ ਸਭ ਨੂੰ, ਅਤੇ ਕੋਈ ਨਹੀਂ, ਨੈਕਸਟ ਟਾਈਮ ਤੁਹਾਨੂੰ ਜ਼ਰੂਰ ਸਾਰਿਆਂ ਨਾਲ ਮਿਲਾਵਾਂਗੇ। ਲਾਤੀ ਅਸੀਂ ਆਪਣੀ ਗੱਡੀ ਪਾਰਕਿੰਗ ਦੇ ਵਿੱਚ, ਅਤੇ ਪਾਰਕਿੰਗ 'ਚ ਲਾ ਕੇ ਆਪਾਂ ਨੂੰ ਮਾਰਕੀਟ ਜਾਣਾ ਪਊਗਾ ਕਿਉਂਕਿ ਮਾਰਕੀਟ ਗੱਡੀ ਅਲਾਊਡ ਨਹੀਂ ਹੈਗੀ। ਸਾਈਕਲ ਤਾਂ ਹੈਗੀ ਆ ਲੇਕਿਨ ਕਾਹਦੇ ਵਾਸਤੇ ਭੀੜ ਕਰਨੀ ਆ। ਲਓ ਜੀ, ਕਾਜਲ ਕਰ ਰਹੀ ਹੈ ਸ਼ੋਪਿੰਗ, ਅਤੇ ਤੁਸੀਂ ਵੈਸੇ ਗੱਲਾਂ ਕਰਦੇ ਹੋ ਹੁੰਦੇ ਹੋ ਹੈ ਨਾ ਵੀ ਤੁਸੀਂ ਸ਼ੋਪਿੰਗ ਕਿੱਥੋਂ ਕਰਦੇ ਹੋ ਕਿੱਦਾਂ ਹੈ ਨਾ। ਸੋ ਇਹ ਆ ਹਨੀ ਵੀਰਾ, ਸੋ ਮਹਾਵੀਰ ਜਵੈਲਰਸ ਫਰੋਮ ਸੰਗਰੂਰ, ਇਹਨਾਂ ਦੀ ਮੇਨ ਮਾਰਕੀਟ ਸ਼ੋਪ ਆ। ਦੇਖੋ ਕਾਜਲ ਲੈ ਰਹੀ ਆ ਟਿੱਕਾ, ਚਲੋ ਅਸੀਂ ਦੇਖ ਰਹੇ ਹਾਂ ਜੀ, ਚੋਇਸ ਕਰ ਰਹੇ ਹਾਂ ਕਾਜਲ, ਦੇਖੋ ਕੀ ਲੈਂਦੇ ਆ। ਸੋ ਕੁਛ ਵੀ ਬਹੁਤ ਘੈਂਟ ਘੈਂਟ ਚੀਜ਼ਾਂ ਮਿਲਦੀਆਂ ਨੇ, ਜੋ ਕਿਸੇ ਨੇ ਲੈਣੀਆਂ ਹੋਣ ਤਾਂ ਜ਼ਰੂਰ ਇੱਥੇ ਆਓ ਹੈ ਨਾ, ਵਿਜ਼ਿਟ ਕਰੋ ਇਹਨਾਂ ਨੂੰ, ਬਹੁਤ ਵਧੀਆ। ਅਤੇ ਸਾਡੀ ਸਾਰੀ ਸ਼ੋਪਿੰਗ ਇੱਥੋਂ ਹੀ ਹੁੰਦੀ ਹੈ ਤਕਰੀਬਨ, ਜੋ ਵੀ ਕੁਛ ਲੈਣਾ ਹੁੰਦਾ ਕਾਜਲ ਨੇ ਮੇਰਾ ਹੈ ਨਾ, ਦੂਸਰੀ ਵੀ ਸ਼ੋਪ ਇਹਨਾਂ ਦੀ, ਦੋ ਸ਼ੋਪਾਂ ਇਕੱਠੀਆਂ ਨੇ। ਇਹ ਜਵੈਲਰਸ ਦੀ ਆ, ਉੱਧਰ ਬਾਕੀ ਗਾਰਮੈਂਟਸ ਜਾਂ ਹੋਰ ਕੁਛ ਚਾਹੀਦਾ ਹੋਇਆ ਉਹ ਵੀ ਆ। ਲੈ ਲਾ ਲੈ ਲੈਣੇ, ਤੂੰ ਕਿਹੜਾ ਡਿਸਾਈਡ ਕਰ ਰਹੀ ਹੈ, ਦੇਖੋ ਟਿੱਕੇ। ਸੋ ਟੋਟਲ ਲੈ ਲਾ, ਜਿਹੜਾ ਉਹ ਸੋਹਣਾ ਲੱਗਦਾ ਬਸ।
ਕਿੰਨਾ ਬਿੱਲ ਕਰਦੇ ਆ ਸਾਨੂੰ ਹੁਣ ਦੇਖਦੇ ਆ ਸਾਨੂੰ ਪੈਸੇ ਕਿੰਨੇ ਬਣਾਉਂਦੇ ਸਾਡੇ ਬਹੁਤ ਪੈਸੇ ਬਣਾਉਣਗੇ ਹੁਣ ਉਦੋਂ ਬਾਅਦ ਅਸੀਂ ਘੱਟ ਕਰਾਂਗੇ ਹੁਣ ਕਾਪੀ ਕਾਪੀ ਦੇ ਹਿਸਾਬ ਕਰ ਰਹੇ ਨੇ ਦੇਖੋ ਇਹ ਰਿੰਗਸ ਕਿੰਨੇ ਮਹਿੰਗੇ ਇਹ ਯਾਦ ਰੱਖੋ ਇੱਥੇ ਆਓ ਤੁਸੀਂ ਸਾਡਾ ਨਾਂ ਲਓ ਭਾਰੀ ਤੋਂ ਭਾਰੀ ਡਿਸਕਾਊਂਟ ਵੀ ਕਰਨਗੇ ਪਹਿਲਾਂ ਤੂੰ ਆਪਣੇ ਆਪ ਹੀ ਲੈ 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 ਡਿਸਕਾਊਂਟ ਮਹਾਵੀਰ ਜਵੈਲਰ ਜੋ ਵੀ ਸਮਾਨ ਚਾਹੀਦਾ ਸਾਨੂੰ ਪਹੁੰਚੋ ਰੇ ਇੱਕ ਵਾਰੀ ਵਿਜ਼ਿਟ ਕਰੋ ਸਮਾਨ ਬਹੁਤ ਘੈਂਟ ਦਿੰਦੇ ਆ ਵਾਕੇ ਗੱਲ ਸਾਡਾ ਬਿੱਲ ਬਣ ਚੁੱਕਿਆ ਹੈ ਹਾਂਜੀ ਇਹ ਵੀ ਆ ਦੇਖਦੇ ਹਾਂ ਅਸੀਂ ਕੀ ਇਹ ਬਣਾ ਕਾਜਲ ਕੀ ਕਹਿਣਾ ਚਾਹੁੰਦਾ ਹਾਂਜੀ ਕੁਝ ਨਹੀਂ ਕਹਿਣਾ ਸੁਪੋਇਆ ਤੇ ਦੇਖਣ ਦੋ ਹਾਂਜੀ ਪੈਸੇ ਬਣਨਗੇ ਸਕਿੰਟ ਹੋ ਜੀ ਬਸ ਕਰ ਦਾਂਗੇ ਹਾਂਜੀ ਸਾਡੀ ਸ਼ੋਪਿੰਗ ਹੋ ਚੁੱਕੀ ਆ ਕਿਉਂਕਿ ਅਸੀਂ ਇੱਕ ਮਾੜਾ ਮੋਟਾ ਸਮਾਨ ਰਹਿੰਦਾ ਸੀ ਫੈਮਿਲੀ ਦਾ ਲੈਣ ਵਾਸਤੇ ਉਹ ਲਿਆ ਗਾ ਸੋ ਅਸੀਂ ਸ਼ੋਪ ਕਿੰਨੀ ਕਰ ਲਈ ਮੈਨੇ ਸ਼ੋਪਿੰਗ ਕਾਫੀ ਕਰ ਲਈ ਸੋ ਇੱਥੇ 99 ਦੀ ਸ਼ੋਪ ਆ ਵੀਰੇ ਹੋਰਾਂ ਦੀ ਹੈ ਨਾ ਬਹੁਤ ਵਧੀਆ ਵਿਜ਼ਿਟ ਕਰਦੇ ਨੇ ਕਿਸੇ ਨੇ ਵੀ ਸਮਾਨ ਲੈਣਾ ਹੋਇਆ ਤਾਂ ਪਲੀਜ਼ ਸਾਰੇ ਆਇਓ ਹੈ ਨਾ ਸਾਡਾ ਨਾਮ ਲੈ ਕੇ ਇੱਥੇ ਸਪੈਸ਼ਲ ਡਿਸਕਾਊਂਟ ਵੀ ਹੋ ਸਕਦਾ ਠੀਕ ਹੈ ਵੈਸੇ 99 'ਚੋਂ ਤਾਂ 99 'ਚੋਂ ਤਾਂ ਕੀ ਡਿਸਕਾਊਂਟ ਹੋਊਗਾ ਹੈ ਨਾ ਵੀਰੇ ਕਰਦਾਂਗੇ ਚਲੋ ਕਰਦਾਂਗੇ ਬਾਕੀ ਤੁਸੀਂ ਆਓ ਤਾਂ ਸਹੀ ਹਾਂ ਜ਼ਰੂਰ ਬਾਕੀ ਮੈਂ ਲੋਕੇਸ਼ਨ ਦਿਖਾਉਣਾ ਸ਼ੋਪ ਦੀ ਇਹ ਲੋਕੇਸ਼ਨ ਆ ਸ਼ੋਪ ਦੀ ਠੀਕ ਹੈ ਤੁਸੀਂ ਆ ਸਕਦੇ ਹੋ ਜਿਹਨੇ ਵੀ ਆਉਣਾ ਠੀਕ ਹੈ ਇਹ ਐਂਟਰੀ ਗੇਟ ਆ ਇਹਨਾਂ ਦੀ ਸ਼ੋਪ ਆ ਬਹੁਤ ਸੋਹਣਾ ਵਧੀਆ ਅਸੀਂ ਜਿੰਨਾ ਵੀ ਸਮਾਨ ਗਿਆ ਸਾਡੇ ਹੈ ਨਾ ਘਰ ਦਾ ਤਾਂ ਇੱਥੋਂ ਹੀ ਗਿਆ ਸੋ ਪਲੀਜ਼ ਸਾਰਿਆਂ ਨੂੰ ਰਿਕੁਐਸਟ ਆ ਤਾਂ ਪਲੀਜ਼ ਸਾਰੇ ਪਹੁੰਚੋ ਇਹ ਵੀਰਾ ਮਿਲੂਗਾ ਠੀਕ ਹੈ ਇਹ ਵੀ ਹੈ ਚਲੋ ਸਿਸਟਰ ਵੀ ਮਿਲਣਗੇ ਹਾਂ ਇਹਨਾਂ ਦਾ ਫੋਕਸ ਕਰ ਦਿਓ ਇਸ ਕਰਕੇ ਨਾ ਸਾਰਾ ਸਮਾਨ ਜੋ ਵੀ ਲੈਣਾ ਚਾਹੀਦਾ ਹੈ ਨਾ ਆਪਾਂ ਨੂੰ ਫੈਮਿਲੀ 'ਚ ਲੋਡ ਹੁੰਦੀ ਆ ਘਰ 'ਚ ਜੋ ਵੀ ਚਾਹੀਦਾ ਹੁੰਦਾ ਇੱਥੇ ਆਓ ਪਲੀਜ਼ ਸਾਰੇ ਓਕੇ ਜੀ ਵੱਧ ਤੋਂ ਵੱਧ ਹਾਂਜੀ ਸਮਾਨ ਸਮੂਨ ਲੈ ਕੇ ਆ ਗਿਆ ਗੱਡੀ 'ਚ ਬਹਿ ਗਿਆ ਅਤੇ ਅੱਜ ਅਸੀਂ ਸਵੇਰ ਤੋਂ ਕੁਛ ਖਾਧਾ ਵੀ ਨਹੀਂ ਹੋਇਆ ਅਤੇ ਹੁਣ ਅਸੀਂ ਦੇਖਦੇ ਹਾਂ ਕਿੱਧਰ ਨੂੰ ਚੱਲੇ ਹਾਂ ਐਂ ਵੀ ਨਹੀਂ ਪਤਾ ਘਰ ਜਾਣਾ ਕਿ ਹਜੇ ਨਹੀਂ ਜਾਣਾ ਗਾ ਠੀਕ ਆ ਜੀ ਚੱਲੇ ਅਸੀਂ ਆਪਣੇ ਹੋਰ ਦੂਜਾ ਕੰਮ ਮੰਨੀ ਅੱਛਾ ਮਾਨ ਅਸੀਂ ਪਿੱਛੋਂ ਲੈ ਲਿਆ ਛਾੜਾ ਅੱਜ ਖਾਵਾਂਗੇ ਅਸੀਂ ਸੰਗਰੂਰ ਦਾ ਕੁਲਚਾ ਮੇਰਾ ਬਹੁਤ ਮਨ ਆ ਮੈਂ ਮੇਰੇ ਹਿਸਾਬ ਨਾਲ 5-6 ਮਹੀਨੇ ਪਹਿਲਾਂ ਹੀ 5-6 ਮਹੀਨੇ ਜ਼ਿਆਦਾ ਕਹਿੰਦਾ 2-3 ਮਹੀਨਾ ਪਹਿਲਾਂ ਹੀ ਖਾਧਾ ਹੋਊ ਨਾ 2-3 ਘੱਟ ਕਹਿਤਾ 3-4 ਮਹੀਨੇ ਪਹਿਲਾਂ ਹੀ ਖਾਧਾ ਹੋਊ ਮੈਂ ਕੁਲਚਾ ਅਤੇ ਜਾਮ ਕਿੰਨਾ ਹੈ ਨਾ ਇੱਥੇ ਤਾਂ ਜੇ ਪੁਲਿਸ ਵਾਲੇ ਨਾ ਹੋਣ ਨਾ ਵੀ ਤਾਂ ਬਹੁਤ ਔਖੇ ਕਾਰਨ ਇਹ ਨਿਕਲੇ ਹੀ ਨਾ ਇੱਕ ਵੀ ਗੱਡੀ ਚਲੋ ਜੀ ਠੀਕ ਆ ਜੀ ਦੇਖੋ ਕੁਲਚੇ ਹੀ ਕੁਲਚਾ ਆ ਰਿਹਾ ਕੁਲਚੋ ਦੀ ਦੁਕਾਨ ਆ ਰਹੀ ਆ ਬਹੁਤ ਸਾਰੀ ਮੇਰਾ ਮਨ ਕਰ ਰਿਹਾ ਕੁਲਚੇ ਖਾਣ ਹੀ ਕੋ ਓਕੇ ਗਾਇਸ ਠੀਕ ਹੈ ਗਾਇਸ ਹਲਕਾ ਫੁਲਕਾ ਮਜ਼ਾਕ ਵੀ ਚਾਹੀਦਾ ਗਾਇਸ ਜ਼ਰੂਰੀ ਨਹੀਂ ਲਾਈਫ ਦੇ ਵਿੱਚ ਕਿਉਂ ਡੇਲੀ ਤਾਂ ਲਾਈਫ ਤਾਂ ਬਹੁਤ ਵੱਡੀ ਹੁੰਦੀ ਆ ਮੰਨੋ ਤਾਂ ਵੱਡੀ ਹੁੰਦੀ ਆ ਨਾ ਮੰਨੋ ਤਾਂ ਛੋਟੀ ਹੁੰਦੀ ਆ ਅਤੇ ਮਜ਼ਾਕ ਕਰਨਾ ਚਾਹੀਦਾ ਇੰਜੋਏ ਲਾਈਫ ਨੂੰ ਕਰਨਾ ਚਾਹੀਦਾ ਖੁਸ਼ ਰਹਿਣਾ ਚਾਹੀਦਾ ਅਤੇ ਕੱਲ੍ਹ ਜਿਹੜਾ ਤੁਸੀਂ ਵਲੋਗ ਦੇਖੋਗੇ ਉਹ ਵਲੋਗ ਕੁਝ
स्पेशल होगा ते अज मैं काफी कम करने हैं कल वाले स्टार्ट मैं अज तो ही करूंगी लेकिन ओ मैं व्लॉग दे विच ही दिखाऊंगी तो उन्हें ठीक है ब्याह दी तैयारियां हुण देखो किहदा ब्याह होगा तैयारियां चल गई ने मैं आई एम सो एक्साइटेड चलो कर लिया हम कम भी जरूरी है पहुंच गए भैया हम अपने ऑफिस पे और कॉफी मैं कॉफी मैं कॉफी ओरे ओरे अखा क्यों कड़दा ओए मेरे अखा दंदा गड्डी आंदी ओ एने बनी गड्डी मैं कि तेरे सामने देख आप देख आप देख कड़दा जा ओरे आओ गल सुन आ जा तू मेनू ता पकौड़े नहीं ले ऑर्डर ही मुंडा दे लो भाई बीच चल्या छड़ के अपने काम ते कल्ला हुन इकल्ला जोड़ी नचूगा कहना मेरी ताकी राम नाल ला गड्डी दी हांजी ते कम हो गया गा बीत गया हुआ मेरा कम हो गया सारा मैं झाड़ू भी करती पोचा भी करता झाड़ू पोचा मिलाता सारे कि धोता तो संगरूर च पै रही आ बारिश बहुत ज़्यादा तो हम मैं सफाई करके हटी हाँ हूँ आप करते हैं एक इंपोर्टेंट काम जिन्हू कहते हैं आप वैक्स पैसे बचाओ बाहर पैसे ना लाओ लेकिन जिन्हू नहीं आता प्लीज़ कृपया करके घर ट्राई ना करें ये मेरी रिक्वेस्ट आप लोगों से और ये मेरा स्टैचुला आई मीन यहाँ से नोट यहाँ से ओके ऐसे हम करते हैं तैयारियाँ शुरू और मैं तुम्हें दिखाई हूँ ये आगे अपना पैक्स हीटर तो अपनी पैक्स तो अपन पट्टियाँ हूँ आप करके मिलते हैं तुम्हें